मेरे वालों तुहानू सब नू प्यार भरी सत श्री अकाल ते उम्मीद करदी हां तुसी सारे ठीक ठाक होवोंगे। जिद्दां कि तुहानू पिछली वीडियो च दिखाया सी कि घर दे टुट भज जो भी होई है खलारे खलूरे पए आ ते हुण पेंट हो गया है ते आ मैं रात नू वीडियो शूट कीती सी इहदी साफ सफाई करांगे ते फिर अगले दिन मॉर्निंग विच असीं सारी साफ सफाई कर ली सी कमरे दी रूम दी ते असीं साफ सफाई करके सारा जिहड़ा उहदे उत्तों टुट भज होई सी उह सफाई करके फिर धोता के तो फिर असी रात को 11-12 बजे लेटे से समान थोड़ा बहुत ही रखिया से बैड बुड साफ कर लिया जिदा तुम वेहड़े में देख सकते हो गिली हुई है जगह इस करके क्योंकि रात को ही धुलाई वगैरह की रूम की तो हूँ सवेर के 6:30 बजे का टाइम होया तो सूरज वाहवा चढ़ आया आ तो मैं फटाफट जड़ी घर की काम कार होंगे अपने डेली के साफ सफाई दे लगी हुई हाँ। इधर पेंट वगैरह सारा खिल रहा से छोटा मोटा कूड़ा जो भी अंदर डस्ट वगैरह बड़ी निकली ना बहुत ज़्यादा उत्तों टुट भज जी हुई सी उदी मिट्टी सॉरी रेता रूता जी कट्ठी कुठी करके फिर जो रंग से वो जमया हुआ सी फर्श पर तो उन्होंने असी रेगमाल के नाल सारा रगड़ रगड़ के उन्होंने साफ करके फिर धोता 3 तो 4 घंटे लग गए सानू रूम साफ कर दिया। अगर असी उन्होंने रगड़ के ना साफ कर देना फिर वह जम जाता फिर औखा हो जाता बहुत ज़्यादा उन्होंने साफ करना इस करके जिदा शाम को गए से पेंटर 6:30 बजे पेंट करके फिर असी रोटी रोटी बनाने तो बाद रूम की साफ सफाई कर ली तो लो जी सारा मैं वेहड़ा इदा ही साफ कर लें कूड़ा बहुत ज़्यादा सी पहले एक जगह इकट्ठा कर देने फिर अगे जोड़ा थोड़ा घट कूड़ा आ तो उन्होंने सारा आप इदा करके हूँ चलोंगे तो प्लीज़ सानू जरूर दस्यो कमेंट करके कि तुहानू साडी अज्ज दी वीडियो कैवें दी लगी तो वीडियो में लाइक शेयर जरूर करो तो चैनल में सबसक्राइब करके बैल के बटन जरूर प्रेस कर लो ताकि साड़ी लेटेस्ट वीडियो की अपडेट तुहानू टाइम ना मिलती रहे तो मैं लगी हूँ साफ सफाई करन ते तुहानू थोड़ा बहुत समान जिहड़ा जिहड़े कमरे च पेंट हो गया उस सैट सूट करन दिया ते बाकी दूसरे कमरे चों भी असीं समान कढ़ के रख लाँगे जिहड़ा साडा पेटियां वाला कमरा आ उहदे ते अंदर बहुत ज़्यादा टुट भज होई आ ते पहलों मैं बिस्तरे सुकाने से इसे करके नहीं सुकाए से मैं क्या चल पेंट होना फिर दो बार ना मैं काम करना पेगा जो पेंट होगा उदो असी नाले पेटी दे कपड़े बिस्तरे सुका लाँगे नाले फिर पेंट हो जूगा दोवें काम नाल हो जाएंगे। तो लो जी मेरी तो हो गई है साफ सफाई सारी मैं ला लिया झाड़ू वगैरह तो हूँ तुम्हें इधर लगा हुआ मंजे डाह के तो पेटी का जोड़ा भी समान समून कपड़े कुपड़े आने रजाइया तलाइया सारिया क्ड के बहर रख लूगा नाले तो सुक जाएंगे तो नाले फिर उन्होंने पेंटर ने आ जाना तो वह कमरा तो बहुत ज़्यादा खराब आ तो तुम मैं जिदा कि पिछली वीडियो दिखाया ही सी यदि टेंटिंग पेंटिंग करने में बहुत टाइम लग जाना बाद च हौली हौली धोवांगे तैनूं डब्बा ना डिग जाए उत्तों ही टुट जाना डब्बा बूहे वाल रख दे चल बस आ जिहड़े कंटेनर इन्हां विच मैं दाल दूणा कोई समान रखती हुंदी सारे मैं एक जगह इकट्ठे करते सी मैं हुण एक साइड ते रख दे। लो जी तन्नू ने बहुत ज़्यादा हैल्प की पूरा काम मैं समझ लो तन्नू ने किया जे तन्नू कितें गया गया हुंदा इधर उधर मेरे को तो करना बहुत मुश्किल हो जाना ही पेटी के कपड़े रख के सुका के फिर इन्हें पेटी पूटी भी रखी सारा एडजस्ट किया वह भी तुहानू असीं अगली वीडियो में दिखावांगे। समान सारा काढ़ के असी रख लिया बाहर तो इधर लगे हुए पेंटर भी जिथों जिथों खराब से उतो सारा वेख सकते छत कितनी खराब ज़्यादा खराब हुई है कई जगह तो इदा लगता कि जोड़े उत्ते सरिए पाए होंगे ना लेंटर में तो वह भी दिखाने लग गए ही बहुत ज़्यादा इन्हें टुट भज हुई ही तो काफ़ी टाइम हो गया से रंग भी नहीं कराया कुछ ना जो लेंटर पाया से छत भी थोड़ी जी बह गई सी तो करके उत्ते पानी भर जाता तो वह ही सीलन आ जाती है तो इस करके सारी छत खराब हो गई ना देख सकते तुम कि ज़्यादा पूरा लेंटर ही समझ लो कि डिग ही चलिया होंगे इदा तो बहुत ज़्यादा बुरा ही लगन दिया बस हूँ बस ही हो गई सी फिर करके मजबूर होकर पेंट करवाने लग गए वैसे जो थोड़ा बहुत सही होंगे तो शायद नहीं करवाते पेटी असी विचकाए रख दिती सी लो जी इन्होंने पेंट कर दिता मैं तुहानू शाम की वीडियो दिखाने रही हाँ तो तुहानू ने अपनी पसंद का कराया पर मेरे ते आ वाला कलर पसंद जिहा नहीं मैनू आया चलो हुण जिद्दां दा करा लिया तो बाकी वेखो किन्नी ज़्यादा थले रेता रूता जिहड़ी झाड़ी है सीमेंट सूमेंट जिहड़ा लाउण वाला सी ला लू के तो हुण वेखो शाम के 8 बजे का टाइम होया यानी रात के
ਅਸੀਂ ਰੋਟੀ ਪਾਣੀ ਬਣਾ ਕੇ ਜਦੋਂ ਪੇਂਟਰ ਤਾਂ 6 ਵਜੇ ਚਲੇ ਜਾਂਦੇ, ਫਿਰ ਮੈਂ ਕਿਹਾ ਸਾਰਾ ਆਪਾਂ ਸੀਮੈਂਟ ਰੇਤਾ ਰੁਤਾ ਜਿਹੜੀ ਉੱਤੋਂ ਝਾੜੀ ਨਾਲ ਟੁੱਟ ਭੱਜ ਕੀਤੀ ਉਹ ਮੈਂ ਹੂੰਝ ਲੈਂਦੀ ਹਾਂ। ਬਹੁਤ ਜ਼ਿਆਦਾ ਘੱਟਾ ਉੱਡਣ ਡਿਆ ਕਿ ਬੜੀ ਡਸਟ ਹੋ ਗਈ, ਜੇ ਇੱਦਾਂ ਹੀ ਧੋਣ ਲੱਗ ਜਾਂਦੇ ਨਾ ਫਿਰ ਬਹੁਤ ਜ਼ਿਆਦਾ ਇਹਨੂੰ ਮੁਸ਼ਕਲ ਹੋ ਜਾਂਦਾ ਪਾਣੀ ਨਾ ਕੱਢਣਾ, ਪਾਣੀ ਫਿਰ ਇੰਨਾ ਜ਼ਿਆਦਾ ਵੇਸਟ ਹੁੰਦਾ। ਮੈਂ ਕਿਹਾ ਪਹਿਲਾਂ ਸਾਰਾ ਆਪਾਂ ਜਿਹੜੀ ਵੀ ਆ ਇਹਨਾਂ ਨੇ ਤੋੜ ਭੰਨ ਕੀਤੀ ਇਹਨੂੰ ਸਾਰੇ ਨੂੰ ਆਪਾਂ ਹੂੰਝ ਕੇ ਅਤੇ ਇਕੱਠਾ ਕਰਕੇ ਸੁੱਟ ਦਿੰਦੇ ਹਾਂ, ਉਸ ਤੋਂ ਬਾਅਦ ਛੁੱਟੀ ਛੁੱਟੀ ਪਾਈ ਉਹਨੂੰ ਰਗੜ ਕੇ ਸਾਫ਼ ਕਰ ਲਾਂਗੇ ਅਤੇ ਨਾਲੇ ਫਿਰ ਸਮਾਨ ਸਮੂਨ ਰੱਖ ਦਾਂਗੇ। ਅਤੇ ਵੀਡੀਓ ਤੁਸੀਂ ਪਲੀਜ਼ ਵੇਖੀ ਚੱਲੋ ਅੱਗੇ। ਇੰਨਾ ਜ਼ਿਆਦਾ ਘੱਟਾ ਉੱਡਣ ਡਿਆ ਨਾ ਰੇਤ ਅਤੇ ਸੀਮੈਂਟ ਦੇ ਵਿੱਚੋਂ ਅਤੇ ਮੈਂ ਆਪਣਾ ਮੂੰਹ ਬੰਨ ਲਿਆ। ਬਹੁਤ ਜ਼ਿਆਦਾ ਮੈਨੂੰ ਤਾਂ ਫਿਰ ਨਜ਼ਲਾ ਜਿਹਾ ਹੋ ਜਾਂਦਾ ਘੱਟਾ ਪੈ ਪੈ ਕੇ, ਪੂਰਾ ਇੱਕ ਵੱਡਾ ਤਸਲਾ ਜਿਹੜਾ ਹੁੰਦਾ ਨਾ ਉਹ ਭਰ ਕੇ ਇੰਨੀ ਜ਼ਿਆਦਾ ਟੁੱਟ ਭੱਜ ਹੋਈ। ਮੈਂ ਪੇਟੀ ਦੀਆਂ ਜਿਹੜੀ ਥੱਲੇ ਇੱਟਾਂ ਰੱਖੀ ਦੇ ਨਾ ਸਟੈਂਡ 'ਤੇ ਹਨ, ਕਈ ਨਾ ਸਟੈਂਡ ਜਿਹਾ ਬਣਾਇਆ ਹੁੰਦਾ ਉੱਤੇ ਰੱਖ ਦਿੰਦੇ ਆ, ਅਤੇ ਫਿਰ ਇਹਨਾਂ ਨੂੰ ਵੀ ਨਾਲ ਮੈਂ ਪੇਂਟ ਕਰਾ ਲਿਆ। ਮੈਂ ਕਿਹਾ ਚੱਲ ਪੇਟੀ ਨਾ ਉੱਤੇ ਰੱਖ ਦਾਂਗੇ, ਥੋੜ੍ਹਾ ਵਧੀਆ ਲੱਗੂਗਾ। ਪਲੀਜ਼ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਨਾਲ ਬੈਲ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਹਰ ਲੇਟੈਸਟ ਵੀਡੀਓ ਦੀ ਅਪਡੇਟ ਤੁਹਾਨੂੰ ਟਾਈਮ ਨਾਲ ਮਿਲਦੀ ਰਹੇ। ਅਤੇ ਦੂਸਰਾ ਰੂਮ ਵੀ ਇੱਦਾਂ ਹੀ ਸਾਫ਼ ਕੀਤਾ ਸੀ, ਉਹਦੇ ਵਿੱਚ ਜ਼ਿਆਦਾ ਟੁੱਟ ਭੱਜ ਨਹੀਂ, ਜਿਹੜਾ ਕਿ ਪਹਿਲਾਂ ਅਸੀਂ ਸਮੋਸਮ ਕਰਾਇਆ ਸੀ ਅਤੇ ਉਹਨੂੰ ਖੁਰਚਣ ਖਰਚਣ ਨੂੰ ਜਿੱਥੇ ਜਗ੍ਹਾ ਜਗ੍ਹਾ ਸੀਗਾ ਖਰਾਬ ਅਤੇ ਉਹ ਵੀ ਖੁਰਚਿਆ ਉਧਰੋਂ ਲਾਇਆ ਅਤੇ ਉਹਦੇ ਵੀ ਕਮਰੇ ਵਿੱਚ ਕਾਫ਼ੀ ਜ਼ਿਆਦਾ ਹੀ ਕੂੜਾ ਕਾੜਾ, ਪਰ ਇਹਦੇ 'ਚ ਕੁਛ ਜ਼ਿਆਦਾ ਹੀ ਹੋਰ ਨਿਕਲਿਆ ਇਹਦੀ ਛੱਤ ਦਾ ਕਰਕੇ ਨਾ। ਅਤੇ ਲਓ ਜੀ ਤੁਹਾਨੂੰ ਹੁਣ ਭਰ ਕੇ ਸਾਰਾ ਸੁੱਟ ਦੂਗਾ, ਫਿਰ ਇਹਨੂੰ ਕਮਰੇ ਨੂੰ ਧੋਊਗਾ ਅਤੇ ਫਿਰ ਅਸੀਂ ਪੇਟੀ ਪੂਟੀ ਕਰ ਲਾਂਗੇ ਸੈੱਟ। ਲਓ ਜੀ ਤੁਹਾਨੂੰ ਇੱਧਰ ਲੈ ਆ ਪਾਣੀ ਦੀਆਂ 2 ਕੁ ਬਾਲਟੀਆਂ ਭਰ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਰੇਗ ਮਲਣਾ ਜਿਹੜਾ ਜਿੱਥੇ ਜਿੱਥੇ ਪੇਂਟ ਡਿੱਗਾ ਹੋਇਆ ਉਹਨੂੰ ਖੁਰਚ ਲਾਂਗੇ ਅਤੇ ਰੇਗ ਮਲਣਾ ਵਧੀਆ ਕਰਕੇ ਛੁੱਟ ਜਾਂਦਾ ਹੁੰਦਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗਿੱਲੀ ਜਿਹੀ ਫਰਸ਼ ਕਰਕੇ ਨਾ, ਫਿਰ ਜਦੋਂ ਸਾਰਾ ਇੱਕ ਵਾਰੀ ਲੱਥ ਜੂਗਾ ਤਾਂ ਉਸ ਤੋਂ ਬਾਅਦ ਪੈਪ ਲਾ ਕੇ ਧੋ ਕੇ ਪਾਣੀ ਬਾਹਰ ਕੱਢ ਦਾਂਗੇ। ਵਾਹ ਵਾਹ ਟਾਈਮ ਲੱਗ ਗਿਆ ਇਹਨੂੰ ਖੁਰਚਣ ਨੂੰ ਹੀ, 2-2.5 ਘੰਟੇ ਲੱਗ ਗਏ। ਆ ਵੇਖੋ ਇੱਧਰ ਉੱਧਰੋਂ ਤੈਨੂੰ ਨੇ ਸਾਰਾ ਸਾਫ਼ ਕਰਕੇ ਅਤੇ ਪਾਣੀ ਪੂਣੀ ਬਾਹਰ ਖਿੱਚ ਕੇ ਅਤੇ ਪੇਟੀ ਰਾਤ ਦੀ ਆ, ਰਾਤ ਦੇ ਅਸੀਂ 11 ਵਜੇ ਤੱਕ ਲੱਗੇ ਹੋਣਾ, 11 ਵਜੇ ਦਾ ਟਾਈਮ ਹੋਇਆ ਸੀ ਰਾਤ ਦੇ। ਫਿਰ ਹੁਣ ਦੋਵਾਂ ਕਮਰਿਆਂ ਵਾਸਤੇ ਹੋ ਗਿਆ ਆ ਅਤੇ ਬਾਕੀ ਕੱਲ੍ਹ ਨੂੰ ਆ ਜਿਹੜਾ ਸਾਡਾ ਬਰਾਂਡਾ ਇਹਦੇ ਵਿੱਚ ਕੱਲ੍ਹ ਨੂੰ ਹੋਊਗਾ ਪੇਂਟ, ਇਹਦਾ ਸਮਾਨ ਸਮੂਨ ਸਾਰਾ ਨਾਲ ਕਿਚਨ ਦਾ ਵੀ ਕੱਢਣਾ ਕੁੱਢਣਾ ਪੈਣਾ ਆ। ਜਦੋਂ ਪੇਂਟ ਹੁੰਦਾ ਨਾ ਘਰ ਵਿੱਚ ਬੜੇ ਖਲਾਰੇ ਪੈਂਦੇ ਬਹੁਤ ਜ਼ਿਆਦਾ, ਇਹ ਨਹੀਂ ਪਤਾ ਚੱਲਦਾ ਕਿਹੜਾ ਸਮਾਨ, ਉਦੋਂ ਤਾਂ ਆਪਾਂ ਕਾਲੀ ਕਾਲੀ ਵਿੱਚ ਜਿਹੜਾ ਸਮਾਨ ਹੱਥ ਲੱਗਾ ਇੱਧਰ ਉੱਧਰ ਰੱਖ ਦਿੰਦੇ, ਫਿਰ ਲੱਭਣਾ ਬੜਾ ਮੁਸ਼ਕਿਲ ਹੁੰਦਾ ਅਤੇ ਫਿਰ ਉਸ ਤੋਂ ਬਾਅਦ ਪੇਂਟ ਤੋਂ ਬਾਅਦ ਵੀ ਇਹ ਸਮਾਨ ਨੂੰ ਐਡਜਸਟ ਕਰਨਾ ਕਈ ਦਿਨ ਲੱਗ ਜਾਂਦੇ, ਕਈ ਚੀਜ਼ਾਂ ਉੱਧਰ ਉੱਧਰ ਰੱਖੀਆਂ ਜਾਂਦੀਆਂ ਆ ਅਤੇ ਲੱਭਣ ਨੂੰ ਰੱਖਣ ਨੂੰ ਕਾਫ਼ੀ ਟਾਈਮ ਲੱਗ ਜਾਂਦਾ ਹੈ। ਅਤੇ ਅਜੇ ਮੇਰੇ ਬੈੱਡ ਵਾਲੇ ਕੱਪੜੇ ਵੀ ਸੁਕਾਉਣ ਵਾਲੇ, ਕਿਉਂਕਿ ਬੈੱਡ ਵੀ ਨਹੀਂ ਸੀ ਕੱਢਿਆ ਬਾਹਰ, ਮੈਂ ਖੋਲ੍ਹ ਕੇ ਫਿਰ ਉਹਦੇ ਵਿੱਚ ਜਿਹੜੀਆਂ ਰਜਾਈਆਂ ਰਜੂਈਆਂ ਪਈਆਂ ਉਹ ਵੀ ਮੈਂ ਨਹੀਂ ਸੁਕਾਈਆਂ ਅਤੇ ਅਲਮਾਰੀ ਦੇ ਕੱਪੜੇ, ਅਤੇ ਮੈਂ ਕਿਹਾ ਚਲੋ ਹੁਣ ਆਪ ਇੱਕ ਵਾਰੀ ਪੇਂਟ ਪੂੰਟ ਹੋ ਜਾਊ ਨਾ ਨਿਬੜ ਜਾਵਾਂਗੇ, ਥੋੜ੍ਹੇ ਫ੍ਰੀ ਜਿਹੇ ਹੋ ਜੂੰਗਾ ਤਾਂ ਉਦੋਂ ਇੱਕ ਦਿਨ ਮੈਂ 2-3 ਘੰਟੇ ਧੁੱਪ ਲਵਾ ਦੂੰਗੀ। ਕੱਪੜਿਆਂ ਸਮੈਲ ਸਮੁਲ ਤਾਂ ਨਹੀਂ ਆਉਂਦੀ, ਵੈਸੇ ਆਪਾਂ ਨੂੰ ਸੁਕਾ ਜ਼ਰੂਰ ਲੈਣੇ ਚਾਹੀਦੇ, ਇੱਕ ਵਾਰੀ ਬਰਸਾਤ ਜਿਹੀ ਦੀ ਸਮੈਲ ਜੀ ਨਿਕਲ ਜਾਂਦੀ ਆ, ਅਤੇ ਤੁਸੀਂ ਵੀ ਆਪਣੇ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਿਓ ਜ਼ਰੂਰ। ਵੈਸੇ ਨਾ ਜਦੋਂ ਪੇਂਟ ਕਰਾਇਆ ਸੀ ਇੱਕ ਪੱਲੀ ਜੀ ਥੱਲੇ ਵਿਛਾ ਲੈਣੀ ਚਾਹੀਦੀ ਸੀ, ਉਹਦੇ ਨਾਲ ਰੰਗ ਰੁੰਗ ਡਿੱਗਦਾ ਨਾ ਪੱਲੀ 'ਤੇ ਡਿੱਗਦਾ, ਅਤੇ ਫਿਰ ਪੱਲੀ ਵਿਛਾਉਣ ਦਾ ਵੀ ਚੇਤਾ ਭੁੱਲ ਗਿਆ, ਪੱਲੀ ਵੀ ਨਾਲੇ ਛੋਟੀ ਸੀ ਫਿਰ ਇੱਥੇ ਫਿਰ ਵੀ ਰਹਿ ਜਾਣਾ ਸੀ, ਫਿਰ ਅਸੀਂ ਵਿਛਾਈ ਨਹੀਂ। ਮੈਂ ਕਿਹਾ ਚੱਲ
ਕਰ ਲਾਂਗੇ ਸਾਫ਼, ਮੇਰੇ ਤੈਨੂੰ ਲੱਗਾ ਹੋਇਆ ਹਰੇਕ ਬੰਨ, ਕਹਿੰਦਾ ਮੇਰੀ ਉਂਗਲਾਂ ਪੀੜ ਕਰਨ ਲੱਗ ਗਈਆਂ ਦੋ ਕਮਰਿਆਂ 'ਚ, ਇੱਕ ਦਿਨ ਉੱਧਰ ਵੀ ਲੱਗਾ ਸੀ ਅਤੇ ਇੱਧਰ ਵੀ ਲੱਗਾ ਹੋਇਆ ਰੇਗ ਮਲਣਾ ਘਸਾਉਣ ਫਰਸ਼। ਬਸ ਜੀ ਆਹ ਸੀ ਸਾਡੀ ਵੀਡੀਓ ਦਾ ਸੈਕਿੰਡ ਪਾਰਟ, ਫਸਟ ਪਾਰਟ ਵੀ ਅਸੀਂ ਪਾਇਆ ਹੋਇਆ ਚੈਨਲ 'ਤੇ, ਤੁਸੀਂ ਦੇਖ ਸਕਦੇ ਹਾਂ। ਅਤੇ ਜਿਹੜਾ ਥਰਡ ਪਾਰਟ ਆ, ਯਾਨੀ ਜਿਹੜਾ ਅਸੀਂ ਬਰਾਂਡੇ ਵਿੱਚ ਪੇਂਟ ਵਗੈਰਾ ਕਰਾਉਣਾ, ਉਹਦੀ ਵੀ ਵੀਡੀਓ ਤੁਹਾਡੇ ਨਾਲ ਅਸੀਂ ਇੱਕ ਦੋ ਦਿਨਾਂ ਸ਼ੇਅਰ ਕਰਾਂਗੇ, ਅਤੇ ਵੇਖਣਾ ਨਾ ਭੁੱਲਣਾ। ਅਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦੇ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਕਿ ਸਾਡੀ ਲੇਟੈਸਟ ਵੀਡੀਓ ਦੀ ਅਪਡੇਟ ਤੁਹਾਨੂੰ ਟਾਈਮ ਨਾਲ ਮਿਲਦੀ ਰਹੇ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।